सत श्री अकाल जी, मैं थोड़ा अपना सुरिंदर सिंह। सब तो पहला तो स्वागत है थोड़ा एस्टीमेट वाले टीम वालों। अज असी आए हैं बठिंडा। मकसद वही है एस्टीमेट वाले टीम का कि पिंड पिंड शहर शहर जाके थोनों माहिरां नाल मिलाइए जो मोबाइल रिपेयर दे विच माहिर ने ते किसी नूं भी दूर जाने की लोड़ नहीं हैगी। अपने एरिए दे विच जो भी मोबाइल रिपेयर के माहिर ने उन्होंने थोनों मिलावांगे, वीडियोज़ पावांगे ताकि तुसीं अपना मोबाइल सस्ते ते वधिया तरीके नाल ठीक करा सको। अज असीं पहुंचे हैं बठिंडा। शॉप का नाम है आई डिवाइस फिक्सर जो कि सुभाष मार्केट दे विच बहुत ही मशहूर है। तो बाकी आपां इन्हां नाल गलबात करांगे, पुछांगे किहड़े मोबाइल ठीक कर सकते हैं, किहड़ी इन्हां कोल स्पैशलिस्ट है तो किहड़े टूल्स एंड टैक्नोलॉजीज यूज़ करते हैं। आओ गलबात करते हैं। सत श्री अकाल जी। सब तो पहला तो स्वागत है थोड़ा एस्टीमेट वाली टीम वालों। तो असीं थोड़े काम बारे मोबाइल रिपेयरिंग बारे थोड़ी जी जानकारी लेनी है। प्लीज़ तुसीं जानकारी। हाँ जी प्लीज़। रमन जी, असी मोबाइल रिपेयरिंग बारे थोड़े एक्सपीरियंस बारे जानना चाहते हैं कि तुसीं किहड़े मोबाइल मतलब रिपेयर कर लैंदे हो, किहड़ा उहदे विच तुसीं माहिर हो ते किहड़े टूल्स तुहाडे कोल अवेलेबल है। आपां मतलब जिन्ने भी टोटल मॉडल आते हैं, आईफोन लगा लो, ओप्पो वीवो एज मॉडल, सैमसंग ऑल मॉडल ही आपां रिपेयर कर लईदे। उन्होंने ग्लास चेंज च परफेक्ट काम कर सकते हैं। मतलब तुसीं कहना चाहते हो कि तुसीं ग्लास चेंज दे विच एक्सपर्ट हो। जी जी जी। ते ओहदा जिहड़ा तुसीं टूल्स यूज़ करते हो तुसीं दिखा सकते हो। हाँ जी बिल्कुल। आ देखो जी, ये 22 मशीन है जी। ओके। ਇਹਦੇ ਨਾਲ ਸਾਰਾ ਗਲਾਸ ਚੇਂਜ ਹੋ ਸਕਦਾ ਹੈਗਾ ਪੂਰਾ। मतलब मोबाइल ਦਾ ਫਰੰਟ ਗਲਾਸ ਜਿਹੜਾ ਪਰਫੈਕਟਲੀ ਇਹਦੇ ਨਾਲ ਠੀਕ ਇਹਦੇ ਨਾਲ ਹਾਂਜੀ ਸਭ ਕੁਝ। ਸਾਡੇ ਵੀਅਰ ਨੂੰ ਇਹ ਕਹਿਣਾ ਚਾਹੁੰਦੇ ਹੋ ਕਿ ਜੇ ਤੁਹਾਡੇ ਮੋਬਾਈਲ ਦੇ ਵਿੱਚ ਗਲਾਸ ਚੇਂਜ ਹੋਣਾ ਹੈ ਤਾਂ ਆਹ ਮਸ਼ੀਨ ਤੁਹਾਡੇ ਕੋਲ ਅਵੇਲੇਬਲ ਹੈ ਜਿਹਦੇ ਨਾਲ ਕਿ ਮਤਲਬ ਵਧੀਆ ਤਰੀਕੇ ਨਾਲ ਤੁਹਾਡਾ ਮੋਬਾਈਲ ਇਹਦੇ ਨਾਲ ਪਰਫੈਕਟ ਕੰਮ ਹੋ ਸਕਦਾ ਹੈਗਾ। ਸਾਰਾ ਕੁਝ ਜੋ ਵੀ ਹੈਗਾ ਜੈਨੂਨ ਪ੍ਰੋਪਰ ਤਰੀਕੇ ਨਾਲ ਇਹਦੇ ਵਿੱਚ ਕੰਮ ਹੋ ਜਾਏਗਾ। ਓਕੇ। ਤੇ ਆਈਫੋਨ ਤੇ ਐਂਡਰੋਇਡ ਦੋਨੇ ਇੱਥੇ ਹੁੰਦੇ ਆ ਜਾਂ ਨਹੀਂ ਇੱਥੇ ਆਪਾਂ ਸਿਰਫ ਐਂਡਰੋਇਡ ਮਾਡਲ ਕਰ ਰਹੇ ਹਾਂ। ਆਈਫੋਨ ਦੇ ਲਈ ਆਪਣੀ ਅਲੱਗ ਲੈਬ ਬਣੀ ਹੋਈ ਹੈ। ਅੱਛਾ, ਇੱਕ ਹੋਰ ਲੈਬ ਆਪਣੀ ਕੋਲ। ਲੈਬ ਹੋਰ ਮੈਂ ਉਹ ਵੀ ਲੈਬ ਥੋੜੀ ਦੇਖਣਾ ਚਾਹੂੰਗਾ। ਬਿਲकुल ਆ ਜਾਓ ਦਿਖਾਣਾ। ਚਲੋ ਸਰ। ਚਲੋ ਭਾਜੀ, ਇਹ ਆਪਣਾ ਆਫਿਸ ਹੈ ਜੀ ਜਿੱਥੇ ਆਪਾਂ ਆਈਫੋਨ ਦੀ ਰਿਪੇਅਰਿੰਗ ਔਰ ਗਲਾਸਿੰਗ ਔਰ ਆਪਣੀ ਲੈਬ ਵੀ ਇੱਥੇ ਬਣੀ ਹੈ। ਅੱਛਾ, ਇੱਥੇ ਹੀ ਹੈ ਜੀ, ਫਸਟ ਫਲੋਰ ਤੇ ਹੈ ਜੀ। ਹਾਂਜੀ ਫਸਟ ਫਲੋਰ ਹੈ ਜੀ ਆਪਣਾ। ਆਪਾਂ ਦੇਖਦੇ ਹਾਂ। अच्छा, ये थोड़ी लैब है जी। ये अपनी लैब है। इतने अपने को सारा ये स्टॉक पिया हुआ है जी। ओके। ग्लास चेंज का स्टॉक सारा इतने रखे जी बिल्कुल। वेरी गुड सर, वेरी गुड। ਉਸ ਤੋਂ ਬਾਅਦ ਆਪਾਂ ਹਾਰਡਵੇਅਰ ਦੇ ਕੰਮ ਲਈ ਜੋ ਵੀ ਟੂਲਸ ਚਾਹੀਦੇ ਆਪਣੇ ਨੂੰ ਜਾਂ ਕੋਈ ਅਨਲੌਕਿੰਗ ਸੌਫਟਵੇਅਰ ਲਈ ਓਕੇ ਸਭ ਕੁਝ ਆਪਣੇ ਇੱਥੇ। ਜਿਵੇਂ ਆਹ ਮਾਈਕਰੋਸਕੋਪ ਪਿਆ। ਜੀ ਜੀ। ਇਹ ਕੋਈ ਵੀ ਮਤਲਬ ਮੇਜਰ ਫਾਲਟ ਨੇ, ਕੋਈ ਵੀ ਟੈਕਨੀਕਲ ਪ੍ਰੋਬਲਮ ਆਵੇ ਇਹਦੇ ਥਰੂ ਹੀ ਮਤਲਬ ਦੇਖ ਕੇ ਮਤਲਬ ਬੜੀ ਬਰੀਕੀ ਦਾ ਜਿਹੜਾ ਕੰਮ ਹੁੰਦਾ ਇਹ ਸ਼ੁਰੂ ਹੋ ਜਾਂਦਾ। ਸਾਰਾ ਕੰਮ ਇੱਥੇ ਹੀ ਹੋਏਗਾ ਜੋ ਵੀ। ਓਕੇ ਓਕੇ ਓਕੇ। ਇੱਥੇ ਅਨਲੌਕਿੰਗ ਵਗੈਰਾ ਦਾ ਤੁਸੀਂ ਜੋ ਅਨਲੌਕਿੰਗ ਸੌਫਟਵੇਅਰ ਕੁਝ ਵੀ ਹੈਗਾ ਜੋ ਵੀ ਕਸਟਮਰ ਦਾ ਉਹ ਵੀ ਸੈਟਅਪ ਆ। ਹਾਂ, ਇਹ ਵੀ ਸੈਟਅਪ ਹੈਗਾ। ਓਕੇ ਓਕੇ। ਇੱਧਰ ਵੀ ਹਾਰਡਵੇਅਰ ਦਾ ਕੰਮ ਜੋ ਵੀ ਆਪਾਂ ਕਰ ਰਹੇ ਹਾਂ। ਠੀਕ ਹੈ। ਗਲਾਸ ਚੇਂਜ ਦੇ ਵਿੱਚ ਜਿੱਦਾਂ ਵੀ ਕਿਸੇ ਵੀ ਤਰ੍ਹਾਂ ਦੀ ਕਸਟਮਰ ਨੂੰ ਰਿਕੁਆਇਰਮੈਂਟ ਹੋਵੇ, ਜਿਹੜੇ ਵਿਊਅਰ ਆਪਣੀ ਵੀਡੀਓ ਦੇਖ ਰਹੇ ਨੇ ਉਹਨਾਂ ਕੋਲੇ ਲਾਈਕ 6S ਹੋਵੇ ਜਾਂ ਮੈਕਸ ਹੋਵੇ ਜਾਂ ਮਤਲਬ ਜਿਹੜਾ ਵੀ ਲੇਟੈਸਟ ਫੋਨ ਹੋਵੇ ਜਾਂ ਐਂਡਰੋਇਡ 'ਚ ਕੋਈ ਵੀ ਫੋਨ ਹੋਵੇ ਤੁਹਾਡੇ ਕੋਲ ਉਹਦੀ ਰਿਪੇਅਰਿੰਗ ਹੋ ਸਕਦੀ ਹੈ। ਹਾਂ ਬਿਲਕੁਲ। ਗਲਾਸ ਚੇਂਜ ਦੇ ਵਿੱਚ ਤੁਸੀਂ ਐਕਸਪਰਟ ਹੋ ਜੀ। ਗਲਾਸ ਚੇਂਜ ਆਪਾਂ ਵਿਦਿਨ 1 ਆਵਰ ਦੇ ਵਿੱਚ ਕਰਕੇ ਉਹਨਾਂ ਨੂੰ ਦੇ ਦਾਂਗੇ। ਮਤਲਬ ਫੋਨ ਮਤਲਬ ਤੁਹਾਡਾ ਦਾਅਵਾ ਇਹ ਆ ਕਿ ਕੋਈ ਵੀ ਮੋਬਾਈਲ ਹੋਵੇ ਤੇ 1 ਘੰਟੇ ਦੇ ਵਿੱਚ ਤੁਸੀਂ ਗਲਾਸ ਚੇਂਜ ਕਰ ਦਿਓ। ਹਾਂਜੀ 1 ਘੰਟੇ ਦੇ ਵਿੱਚ ਆਪਾਂ ਪ੍ਰੋਪਰ ਉਹਨਾਂ ਨੂੰ ਸੈਟੀਸਫਾਈ ਕਰਾ ਕੇ ਹੀ ਭੇਜਾਂਗੇ। ਠੀਕ ਹੈ ਰਮਨ ਜੀ, ਅਸੀਂ ਤੁਹਾਡਾ ਸੈਟਅਪ ਦੇਖ ਲਿਆ। ਉਧਰ ਵੀ ਤੁਸੀਂ ਮਸ਼ੀਨਸ ਵਗੈਰਾ ਆਪਣੀਆਂ ਦਿਖਾਈਆਂ, ਇੱਥੇ ਵੀ ਟੂਲਸ ਵਗੈਰਾ ਸਾਰੇ ਅਸੀਂ ਦੇਖ ਲਿਆ। ਇਹ ਸਾਰੇ ਅਪਡੇਟਡ ਨੇ ਜੀ? ਹਾਂਜੀ ਸਭ ਅਪਡੇਟਡ ਆਪਣੇ ਕੋਲ। ਠੀਕ ਹੈ। ਕਸਟਮਰ ਨੂੰ ਮਤਲਬ 1% ਵੀ ਕੋਈ ਚਾਂਸ ਨਹੀਂ, ਕੋਈ ਦਿੱਕਤ ਆਉਂਦਾ? ਨਹੀਂ ਕਿਸੇ ਤਰ੍ਹਾਂ ਦੀ ਕੋਈ ਦਿੱਕਤ। ਠੀਕ ਹੈ ਜੀ। ਇਹ ਸਾਰੀ ਅਪਡੇਟਡ ਟੈਕਨੋਲੋਜੀ ਦੇ ਨਾਲ ਤੁਸੀਂ ਜਿਹੜੇ ਗਲਾਸ ਚੇਂਜ ਤੁਸੀਂ ਕਰ ਦਿੰਦੇ ਹੋ। ਹਾਂਜੀ ਹਾਂਜੀ ਹਾਂਜੀ। ਇਹ ਮੈਂ ਤੁਹਾਡੇ ਤੋਂ ਇਹੀ ਪੁੱਛਣਾ ਚਾਹੁੰਦਾ ਕਿ ਕਿੰਨੇ ਕੁ ਸਾਲਾਂ ਤੋਂ ਮਤਲਬ ਇਹ ਆ ਜਾਓ ਬੈਕ ਕੇ ਗੱਲ। ਹਾਂਜੀ ਹਾਂਜੀ। ਠੀਕ ਹੈ ਰਮਨ ਜੀ, ਅਸੀਂ ਇਸ ਤੋਂ ਇਲਾਵਾ ਟੂਲਸ ਐਂਡ ਟੈਕਨੋਲੋਜੀਸ ਤੋਂ ਇਲਾਵਾ ਤੁਹਾਡੇ ਪਰਸਨਲ ਐਕਸਪੀਰੀਅੰਸ ਜਿਹੜੇ ਬਿਜ਼ਨਸ ਦੇ ਐਕਸਪੀਰੀਅੰਸ ਨੇ ਉਹਦੇ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹਾਂ। ਕਿੰਨੇ ਸਾਲਾਂ ਤੋਂ ਇਹ ਕੰਮ ਕਰ ਰਹੇ ਹੋ ਤੁਸੀਂ? ਮੈਨੂੰ ਟੋਟਲ ਹੁਣ ਤੱਕ 11 ਸਾਲ ਹੋ ਚੁੱਕੇ ਨੇ। ਓਕੇ। 11 ਸਾਲਾਂ ਤੋਂ ਸੇਮ ਕੰਮ ਦੇ ਵਿੱਚ? ਹਾਂਜੀ ਸੇਮ ਲਾਈਨ ਦੇ ਵਿੱਚ, ਸੇਮ ਕੰਮ ਦੇ ਵਿੱਚ। ਠੀਕ ਹੈ। ਤੇ ਟੈਕਨੋਲੋਜੀਸ ਜਿਵੇਂ ਚੇਂਜ ਹੁੰਦੀਆਂ ਜਾਂਦੀਆਂ ਨੇ ਉਦਾਂ ਦਾ ਆਪਾਂ ਅਪਡੇਟ ਹੁੰਦੇ ਜਾ ਰਹੇ ਹਾਂ ਜੀ। ਅੱਛਾ, ਉਸ ਤੋਂ ਮਤਲਬ ਤੁਸੀਂ ਅਪਡੇਟ ਹੁੰਦੇ ਰਹਿੰਦੇ? ਬਿਲਕੁਲ ਬਿਲਕੁਲ। ਜਿਵੇਂ ਕੋਈ ਮੋਬਾਈਲ ਮਾਰਕੀਟ ਦੇ ਵਿੱਚ ਨਵਾਂ ਆਉਂਦਾ, ਲੈਟਸ ਸਪੋਜ਼ ਜਿਵੇਂ ਹੁਣ ਨਵਾਂ ਆਇਆ 13 ਆਪਾਂ ਉਹਨਾਂ ਦਾ ਕੰਮ ਕਰ ਰਹੇ ਹਾਂ ਇਸ ਟਾਈਮ ਜੀ। ਅੱਛਾ, ਉਹਦਾ ਕੰਮ ਤੁਹਾਡੇ ਕੋਲ, ਉਹਦੀ ਗਲਾਸ ਚੇਂਜ ਦੀ ਫੈਸਿਲਿਟੀ ਤੁਹਾਡੇ ਕੋਲ ਹੈਗੀ ਹੈ? ਆਪਣੇ ਕੋਲ ਸਭ ਸਟਾਕ ਹੈਗਾ ਉਸ ਚੀਜ਼ ਦਾ। ਓਕੇ ਓਕੇ। ਜਿਵੇਂ ਕਿ ਆਪਾਂ ਗੱਲ ਕਰ ਰਹੇ ਸੀ, ਜਿਵੇਂ ਕੋਈ ਐਜ ਆਉਂਦਾ ਤੁਹਾਡੇ ਕੋਲ, ਸੈਮਸੰਗ ਐਜ ਆਉਂਦਾ ਤੇ ਉਹਦੇ ਗਲਾਸ ਚੇਂਜ ਨੂੰ ਮਤਲਬ ਕਿੰਨੇ ਕੁ ਟਾਈਮ ਦੇ ਵਿੱਚ ਤੁਸੀਂ ਕਰ ਦੋਗੇ? ਐਜ ਮਾਡਲ ਦੇ ਗਲਾਸ ਚੇਂਜ ਨੂੰ ਤੁਸੀਂ ਮੰਨ ਕੇ ਚੱਲੋ 2 ਘੰਟੇ ਲੱਗ ਜਾਂਦੇ ਨੇ। 2 ਘੰਟੇ ਲੱਗ ਜਾਂਦੇ ਨੇ। ਤੇ ਤੁਸੀਂ ਜਿਵੇਂ ਹੁਣ ਕੋਈ ਹੋਰ ਗਲਾਸ ਹੈ ਤੁਸੀਂ ਕਿੰਨਾ ਕੁ ਦਾਵਾ ਕਰਦੇ ਹੋ ਕਿੰਨੇ ਮਿਨੀਮਮ ਟਾਈਮ ਦੇ ਵਿੱਚ ਤੁਸੀਂ ਠੀਕ ਕਰਕੇ ਦੇ ਸਕਦੇ? ਜਿਹੜੇ ਛੋਟੇ ਮਾਡਲ ਨੇ ਜਿਵੇਂ ਆਈਫੋਨ ਦੇ 5S 6S ਉਹਨਾਂ ਦੇ ਤੁਸੀਂ ਮੰਨ ਕੇ ਚੱਲੋ 30 ਮਿੰਟ ਕਸਟਮਰ ਟਾਈਮ।
ਵੱਡੇ ਮਾਡਲ 1 ਘੰਟਾ ਲਗਾ ਲਓ ਆਈਫੋਨ ਦੇ ਲਈ। ਕਹਿਣ ਦਾ ਭਾਵ ਹੈ ਰਮਨ ਜੀ ਤੁਸੀਂ ਅੱਧੇ ਘੰਟੇ ਤੋਂ ਲੈ ਕੇ ਮੈਕਸਿਮਮ 2-2.5 ਘੰਟੇ ਦੇ ਵਿੱਚ ਕੋਈ ਵੀ ਸੈੱਟ ਤੁਹਾਡੇ ਕੋਲੇ ਆਵੇ ਤੁਸੀਂ ਪੂਰੀ ਤਰ੍ਹਾਂ ਉਹਨਾਂ ਨੂੰ ਨਵਾਂ ਬਣਾ ਕੇ ਦੇ ਸਕਦੇ ਹੋ। ਹਾਂਜੀ, ਅਸੀਂ 2 ਘੰਟੇ ਦੇ ਵਿੱਚ ਉਹਨਾਂ ਨੂੰ ਕਸਟਮਰ ਨੂੰ ਸੈਟੀਸਫਾਈ ਕਰਾ ਸਕਦੇ ਹਾਂ। ਤੁਹਾਡੇ ਕੋਲੇ ਹਰੇਕ ਚੀਜ਼ ਦੇ ਸਟਾਕ ਵਗੈਰਾ ਅਵੇਲੇਬਲ ਹੁੰਦਾ ਹੈ ਨਾ। ਤੇ ਠੀਕ ਹੈ ਜੀ। ਤੇ ਤੁਸੀਂ ਹੁਣ ਆਪਾਂ ਇੱਕ ਵੀਡੀਓ ਤੁਹਾਡੀ ਬਣਾਈ ਹੈ ਹਨਾ, ਵੀਡੀਓ ਜਿਵੇਂ ਆਪਾਂ ਪਬਲਿਸ਼ ਕਰਦੇ ਹਾਂ ਜੀ ਐਸਟੀਮੇਟ ਵਾਲੇ ਤੇ ਆਪਾਂ ਤੁਹਾਡੀ ਵੀਡੀਓ ਪਬਲਿਸ਼ ਕਰਦੇ ਹਾਂ, ਉਹ ਦੇਖਣ ਤੋਂ ਬਾਅਦ ਕਸਟਮਰ ਤੁਹਾਡੇ ਕੋਲੇ ਆਂਦਾ ਹੈ ਕਿ ਅਸੀਂ ਤੁਹਾਡੀ ਵੀਡੀਓ ਦੇਖੀ ਹੈ ਜੀ, ਮਤਲਬ ਉਹਨੂੰ ਕੀ ਇਹਦਾ ਬੈਨੀਫਿਟ ਹੋਊਗਾ, ਕੀ ਉਹ ਕੀ ਰਿਵਿਊ ਨੇ ਤੁਹਾਡੇ ਉਸ ਕਸਟਮਰ ਨੂੰ ਆਪਾਂ ਪਹਿਲ ਦੇ ਆਧਾਰ ਤੇ ਉਹਦਾ ਕੰਮ ਕਰਾਂਗੇ ਜੀ। ਠੀਕ ਹੈ ਜੀ। ਔਰ ਉਹਨੂੰ ਪ੍ਰੋਪਰ ਸੈਟੀਸਫਾਈ ਕਰਾ ਕੇ ਜਲਦੀ ਤੋਂ ਜਲਦੀ ਉਹਦਾ ਕੰਮ ਕਰਕੇ ਉਹਨੂੰ ਭੇਜਾਂਗੇ ਜੀ। ਇਹ ਜ਼ਰੂਰੀ ਹੈ ਕਿਉਂਕਿ ਉਹਨਾਂ ਨੂੰ ਐਕਸਪੈਕਟੇਸ਼ਨਸ ਹੋਣਗੀਆਂ ਕਿਉਂਕਿ ਆਲਰੇਡੀ ਉਹਨਾਂ ਨੂੰ ਤੁਹਾਡੇ ਟੂਲਸ ਐਂਡ ਐਕਸਪੀਰੀਅੰਸ ਬਾਰੇ ਪਤਾ ਹੋਊਗਾ ਕਿ ਤੁਸੀਂ 30 ਮਿੰਟ ਤੋਂ ਲੈ ਕੇ 2.5 ਘੰਟੇ ਦੇ ਵਿੱਚ ਕੋਈ ਵੀ ਗਲਾਸ ਚੇਂਜ ਕਰ ਦਿੰਦੇ ਹੋ ਹਨਾ। ਜਿਵੇਂ ਉਹ ਤੁਹਾਡੇ ਕੋਲੇ ਆਉਂਦੇ ਆ ਤੇ ਇਹ ਅਸ਼ੋਰਟੀ ਹੋਣੀ ਚਾਹੀਦੀ ਹੈ ਕਿ ਤੁਸੀਂ ਇਹ ਕਰ ਦੋਗੇ ਹਨਾ। ਹਾਂਜੀ ਬਿਲਕੁਲ ਜੀ, ਮਤਲਬ ਕਸਟਮਰ ਇੱਥੋਂ ਸੈਟੀਸਫਾਈ ਹੋ ਕੇ ਜਾਊਗਾ। ਬਿਲਕੁਲ ਹਾਂਜੀ, ਕਸਟਮਰ ਸੈਟੀਸਫਾਈ। ਵੈਰੀ ਗੁੱਡ। ਤੇ ਪ੍ਰਾਈਸਿੰਗ ਵਗੈਰਾ ਦਾ ਕੁਝ ਅੰਦਾਜ਼ਾ ਜੀ ਕਿਵੇਂ, ਜਿਵੇਂ ਕੋਈ ਸੈੱਟ ਆ ਤੁਹਾਡੇ ਕੋਲੇ ਮੈਕਸ ਆਇਆ ਤਾਂ ਉਹਦਾ ਪ੍ਰਾਈਸਿੰਗ ਵਗੈਰਾ ਕਿੱਥੋਂ ਪਤਾ ਲੱਗੂਗਾ ਜੀ? ਪ੍ਰਾਈਸਿੰਗ ਆਪਾਂ ਉਹ ਸਾਰਾ ਕੁਝ ਵੈਬਸਾਈਟ ਤੇ ਅਪਡੇਟ ਕਰਾਂਗੇ ਉਸ ਨੂੰ। ਹਾਂ, ਉਹ ਆਲਰੇਡੀ ਅਗਰ ਕੋਈ ਵੀ ਫਾਲਟ ਜ਼ਿਆਦਾ ਹੈਗਾ ਤਾਂ ਉਹ ਡਾਇਗਨੋਸ ਕਰੇ ਤੋਂ ਬਾਅਦ ਆਪਾਂ ਕਸਟਮਰ ਦਾ ਐਸਟੀਮੇਟ ਦੇ ਦੇਵਾਂਗੇ। ਹਾਂ, ਇਹ ਐਸਟੀਮੇਟ ਹੈ ਜਿਵੇਂ ਉੱਤੇ ਥੱਲੇ ਥੋੜਾ ਬਹੁਤਾ ਹੋ ਸਕਦਾ ਹੈ। ਵੈਰੀ ਗੁੱਡ ਰਮਨ ਜੀ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਅੱਛਾ ਲੱਗਿਆ। ਤੁਹਾਡੇ ਟੂਲਸ ਐਂਡ ਟੈਕਨੋਲੋਜੀ ਸਾਰੀਆਂ ਅਪਡੇਟਡ ਨੇ। ਮੈਨੂੰ ਲੱਗਦਾ ਹੈ ਇੱਥੋਂ ਜਿਹੜੇ ਕਸਟਮਰ ਹੋ ਕੇ ਜਾਣਗੇ ਤਾਂ ਸੈਟੀਸਫਾਈ ਹੋ ਕੇ ਹੀ ਜਾਣਗੇ। ਬਿਲਕੁਲ ਕਸਟਮਰ। ਠੀਕ ਹੈ ਜੀ। ਅੱਜ ਅਸੀਂ ਸੀਗੇ ਜੀ ਰਮਨ ਜੀ ਨਾਲ ਆਈ ਡਿਵਾਈਸ ਫਿਕਸਰ ਜ਼ਿਲ੍ਹਾ ਬਠਿੰਡਾ ਤੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ, ਜੋ ਵੀ ਇਹਨਾਂ ਦਾ ਐਕਸਪੀਰੀਅੰਸ ਆ ਤੁਹਾਡੇ ਸਾਹਮਣੇ ਰੱਖਿਆ। ਕਸਟਮਰ ਦੀ ਸੈਟੀਸਫੈਕਸ਼ਨ ਤੱਕ ਸਾਰਾ ਕੁਝ ਇਹਨਾਂ ਕੋਲੇ ਅਵੇਲੇਬਲ ਹੈ। ਜੇ ਤੁਸੀਂ ਵੀ ਆਪਣੀ ਮੋਬਾਈਲ ਰਿਪੇਅਰ ਸ਼ਾਪ ਨੂੰ ਐਸਟੀਮੇਟ ਵਾਲੇ ਤੇ ਰਜਿਸਟਰ ਕਰਕੇ ਵੈਰੀਫਾਈ ਕਰਵਾਉਣਾ ਚਾਹੁੰਦੇ ਹੋ ਤਾਂ ਜਲਦੀ ਤੋਂ ਜਲਦੀ ਰਜਿਸਟਰ ਕਰੋ। ਕਿਸੇ ਵੀ ਯੂਜ਼ਰ ਦੇ ਮੋਬਾਈਲ ਦੇ ਵਿੱਚ ਕੋਈ ਵੀ ਪ੍ਰੋਬਲਮ ਹੈ, ਜਲਦੀ ਤੋਂ ਜਲਦੀ ਸਾਡੀ ਐਪਲੀਕੇਸ਼ਨ ਡਾਊਨਲੋਡ ਕਰੋ ਐਸਟੀਮੇਟ ਵਾਲੇ, ਤੇ ਉਸ ਦੇ ਵਿੱਚ ਤੁਸੀਂ ਜਾਣ ਸਕਦੇ ਹੋ ਕਿ ਕੋਈ ਵੀ ਫਾਲਟ ਦਾ ਕਿੰਨੇ ਪੈਸੇ ਲੱਗਣੇ ਤੇ ਕਿਹੜੀ ਵੈਰੀਫਾਈਡ ਸ਼ਾਪ ਤੋਂ ਤੁਸੀਂ ਇਹ ਠੀਕ ਕਰਾਉਣਾ ਹੈ। ਤੇ ਜਲਦੀ ਤੋਂ ਜਲਦੀ ਅਗਲੀ ਵੀਡੀਓ ਦੇ ਨਾਲ ਮਿਲਦੇ ਹਾਂ। ਸਾਡਾ ਇਹੀ ਮਕਸਦ ਹੈ ਕਿ ਹਰੇਕ ਪਿੰਡ ਹਰੇਕ ਸ਼ਹਿਰ ਦੇ ਵਿੱਚ ਕੋਈ ਵੀ ਮੋਬਾਈਲ ਯੂਜ਼ਰ ਡਿਸਸੈਟੀਸਫਾਈਡ ਨਾ ਹੋਵੇ, ਸੈਟੀਸਫਾਈਡ ਹੋ ਕੇ ਜਾਵੇ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।